अमृतसर तो मैं कलोड़गंज चलिया थक गया वैसे तो गई परौंठा खा लेना परौंठा बाहर निकल गया फिर तो एक किलोमीटर का जाम लगा व्यू चेक करो गाइस वो देखो बदल हाँ जी गाइस ते इस टाइम हैगा गाइस मैं अमृतसर ते अमृतसर आप आए सी दरबार साहिब मत्था टेकन ते उस तो बाद कजन नाल प्लान बनया के अगे जाइए थोड़ा जा ते वेलकम बैक टू द चैनल गाइस किदा हो सारे होप कर दांगे सारे ठीक होंगे मैं बिल्कुल ठीक हाँ ते सवेर दे 5:30 बज चुके ते आपां अमृतसर तो मैं कलोड़गंज चले हाँ अगे थोड़ा घूम आइए पहाड़ा वल ते इकोदम प्लान बनया कल शाम नूं ते नींद भी पूरी नहीं हुई ज़्यादा राती सुते नहीं क्योंकि पैकिंग करन लग गए मैं तो कपड़े भी नहीं लिया क्योंकि बठिंडे तो मैं तो मत्था टेकना आया ही दरबार साहब तो हूँ देखते हैं अगे जाके की बनता लोग घेंट होने वाले आ जुड़े रहो तो चैनल में कर लो सबसक्राइब मिलता थानू अगे जाके थोड़ा है गाइस सबर अगे नूं वधिया ते पेट्रोल पवा लिए फिर चलते अगे नूं ते सूरज भी चढ़ चुका ते गर्मी हो गई हुई है थोड़ी बहुत हूँ तो हो एक तो नींद बड़ी आई जाती है यार सवेरे उठते सार ना फिर आने लग गई ते थोड़ी बहुत गर्मी है अगे जाके चलो मौसम ठंडा ही हो जाना कि पहाड़ा वाल चलिया यार विखावे थानू उ जो कुछ विकन मिले सानू वो कुछ थानू विखावे चलते हैं कोट गाइस पहुंच चुके हैं तो थोड़े थोड़े पहाड़ शुरू हो गए हो उधरली साइड सी पिछे तुम देखे होने सीन हो तो पठानकोट पहुंच चुके हैं होर इतों 2 घंटे का राह हैगा तो पोल्यूशन कराने आए हैं धुआं चेक अंदर पोल्यूशन नहीं आया है गड्डी का पठानकोट आके याद आया अंबरसर 2 घंटे का ला भी आए चलो कोई नहीं कराने पोल्यूशन फिर वेखते हैं अगे की बनता है चलो फाइनली थोड़े बहुत पहाड़ देखे साल बाद पहाड़ देखे क्योंकि पिछले साल गए थे अगला साल आ गया कराने पोल्यूशन आ ही गए फिर गाइस थोड़े जी रह गए थोड़ा राह रह गया आया फाइनली आ चुके हैं आप पहाड़ा च थोड़े जे रह गए बस इधर राह जाता तो जाने तो पता नहीं क्यों यार अंदरों ना चाह जहा चढ़ गया जो पहाड़ आया उंज नींद आ रही थी ना सारी नींद उड़ गई मैं क्या पहाड़े देख के 4-5 चलो थक गए वैसे तो इधर लोगों ने अग लाई हुई है इन्नी भी ठंड है नहीं बट इतने कोई उ मौसम है होते जाके भी मौसम गर्मी होवे थोड़ी थोड़ी ठंड होवे यार क्योंकि गर्मी तो अक गया हाँ मैं बाकी वेखते हैं की बनता उ जाके माहौल चाल दिखावे तो जुड़े रहो हूँ पीने चाह ढाबे से रुके ही चाह पीने क्योंकि अक गए हुए यार चाह ना थोड़ी सुस्ती दूर होगी मैं तो सुस्ती दूर होगी हुई है पहाड़ देख के बट चाह पीने
ਚਾਹ ਤਾਂ ਪੀ ਲਈ ਹੋਈ ਹੈ ਗਾਈਸ ਤੇ ਓਹੋ ਉਹ ਗਾਈਸ ਪਹਾੜ ਤੇ ਘਰ ਆ ਨੇੜੇ ਆ ਪਹਾੜ ਇਸ ਤੇ ਘਰ ਬਣਿਆ ਛੋਟਾ ਜਿਹਾ ਘਰ ਬਣਿਆ ਘਰ ਵਾਲੇ ਦੇ ਦੋ ਗੱਡੀਆਂ ਹੋਣਗੀਆਂ ਸ਼ਾਇਦ ਵਿੱਚ ਪੱਟਰੀ ਵੀ ਆ ਵਿੱਚ ਉੱਤੇ ਚੜ ਕੇ ਨਾ ਉਹ ਦੇਖੋ ਉਹ ਰਾਹ ਜਾਂਦਾ ਰਹਿਣਾ ਔਖਾ ਯਾਰ ਇੱਥੇ ਚੜ੍ਹਾਈ ਤੇ ਕਿਵੇਂ ਰਹਿ ਜਾਂਦਾ ਬੰਦਾ ਉਲਟੀ ਨਹੀਂ ਆਉਂਦੀ ਇਹਨਾਂ ਨੂੰ ਹਾਏ ਹਾਏ ਇੱਥੋਂ ਹੋਟਲਾ ਵਾਲਾ ਕੋਈ ਜਿੱਥੋਂ ਚਾਹ ਪੀਤੀ ਆ ਥੋੜੇ ਥੋੜੇ ਪਹਾੜ ਵਿਖਦੇ ਹੋਏ ਥੋੜੇ ਥੋੜੇ ਜ਼ਿਆਦਾ ਨਹੀਂ ਹਜੇ ਵੀ ਗਾਈਜ਼ ਪੁੱਛਿਆ ਦੋ ਤੋਂ ਢਾਈ ਘੰਟੇ ਲੱਗ ਜਾਣੇ ਆ ਹਜੇ ਵੀ ਜਾਂਦੇ ਜਾਂਦੇ ਫਿਰ ਗੱਡੀ 'ਚ ਬਹਿਣਾ ਪਊਗਾ ਕੋਈ ਗੱਲ ਨਹੀਂ ਜੇ ਪਹਾੜਾਂ ਦੇ ਨਜ਼ਾਰੇ ਲੈਣੇ ਆ ਤਾਂ ਸਫ਼ਰ ਤਾਂ ਕਰਨਾ ਹੀ ਪੈਣਾ ਆਪਾਂ ਜ਼ਿਆਦਾ ਭਾਰਾ ਨਹੀਂ ਖਾਧਾ ਕੁਛ ਆਲੂ ਵਾਲਾ ਪਰਾਂਠਾ ਖਾਧਾ ਥੋੜ੍ਹਾ ਜਿਹਾ ਚਾਹ ਪੀਤੀ ਆ ਕਿਉਂਕਿ ਜੇ ਜ਼ਿਆਦਾ ਖਾ ਲਿਆ ਤਾਂ ਫਿਰ ਮੁੜ ਕੇ ਪਹਾੜਾਂ 'ਤੇ ਕਿੱਥੇ ਉਲਟੀ ਨਾ ਆ ਜਾਣਾ ਔਖਾ ਹੋ ਜਾਂਦਾ ਫਿਰ ਬੰਦਾ ਤਾਂ ਕਰਕੇ ਕੁਝ ਜ਼ਿਆਦਾ ਖਾਧਾ ਨਹੀਂ ਅਤੇ ਹੁਣ ਚੱਲਦੇ ਹਾਂ ਅੱਗੇ ਨੂੰ ਅਤੇ ਮਿਲਦੇ ਹਾਂ ਫਿਰ ਤੁਹਾਨੂੰ ਉੱਥੇ ਜਾ ਕੇ ਮਿਲਾਂਗੇ ਯਾਰ ਹੁਣ ਮਨ ਜਾ ਨਹੀਂ ਕਰਦਾ ਯਾਰ ਇੱਥੇ ਰਹਿਣ ਦਾ ਪਹਾੜਾਂ 'ਚ ਆਪਾਂ ਘਰ ਘੁਰ ਲੱਗਣਾ ਉੱਥੇ ਜਾ ਕੇ ਵਾਪਸ ਨਹੀਂ ਆਉਣਾ ਸ਼ਾਇਦ ਹੀ ਆਈਏ ਪਰ ਆਉਣਾ ਤਾਂ ਪੈਣਾ ਹੀ ਆ ਨਾ ਕਿਉਂਕਿ ਆਪਾਂ ਰਹਿੰਦੇ ਪੰਜਾਬ 'ਚ ਹਿਮਾਚਲ ਪ੍ਰਦੇਸ਼ 'ਚ ਤਾਂ ਰਹਿੰਦੇ ਨਹੀਂ ਨਾ ਦਾਦੇ ਪੜਦਾਦੇ ਹੀ ਇੱਥੋਂ ਦੇ ਆ ਚਲੋ ਉਹ ਕਰਨਾ ਘੈਂਟ ਲੱਗ ਰਿਹਾ ਵੈਸੇ ਮੈਂ ਦਿਲ ਕਰਦਾ ਜਾ ਕੇ ਆਵਾਂ ਪਰ ਜਾ ਨਹੀਂ ਆਉਣਾ ਛੱਡੋ ਬਰੇ ਅੱਗੇ ਜਾ ਕੇ ਪਹਾੜਾਂ 'ਤੇ ਚੜ੍ਹਨਾ ਦੇਖਦੇ ਹਾਂ Keep me, never had a lot of shit come easy Had to work hard, struggle just to be me Had to rise up just so they could see me Did what I had to do just to feed me And what was left over I put towards my dream Haan ji guys, te McLeodganj itho 10 km dur reh gaya te gaddi rok li hoyi itthe thodi ਚਲੋ ਕੋਈ ਗੱਲ ਨੀ ਹੁਣ ਠੀਕ ਹੋ ਗਿਆ ਤੇ ਆ ਗਾਈ ਬਹੁਤ ਉੱਪਰ ਆ ਗਏ ਹੋਏ ਆ ਤੇ ਇੱਕ ਚੀਜ਼ ਵਿਖਾਵਾਂ ਤੁਹਾਨੂੰ ਉੱਤੇ ਸਕੂਟਰ ਆ ਉਹ ਵੀ ਐਨਵੀ ਦਾ ਐਨਵੀ ਦਾ ਜਿਹੜਾ ਸਾਡੇ ਕੋਲ ਆ ਸਕੂਟਰ ਵੀ ਆ ਜਾਂਦੇ ਸਾਡਾ ਤਾਂ ਬਠਿੰਡੇ ਤੋਂ ਪਾਰ ਜਾਂਦਾ ਹੀ ਨੀਗਾ ਬਠਿੰਡੇ ਰੋਕ ਜਾਂਦਾ ਦਸ ਕਿਲੋਮੀਟਰ ਰਹਿ ਗਿਆ ਸੱਤ ਬਸ ਮਿਲਦੇ ਤੁਹਾਨੂੰ ਇੰਨਾ ਜਾਮ ਲੱਗਾ ਇੰਨਾ ਜਾਮ ਇੱਕ ਕਿਲੋਮੀਟਰ ਦਾ ਜਾਮ ਲੱਗਾ ਹੋਇਆ ਗੱਡੀਆਂ ਹੀ ਗੱਡੀਆਂ ਰਹਿ ਤਾਂ ਸਾਰਾ 2 ਕਿਲੋਮੀਟਰ ਗਿਆ ਪਰ ਭੀੜ ਬੜੀ ਹੋ ਗਈ ਯਾਰ ਅੱਗੇ ਆ ਕੇ ਤਾਂ ਥੱਲੇ ਤਾਂ ਕੋਈ ਵੀ ਨਹੀਂ ਸੀ ਪਰ ਥੋੜ੍ਹੀ ਥੋੜ੍ਹੀ ਠੰਡ ਵੀ ਹੋ ਗਈ ਹੋਈ ਆ ਇੱਧਰਲੇ ਪਾਸੇ ਪਹਾੜ ਗੱਡੀਆਂ ਆਉਂਦੀਆਂ ਨਹੀਂ ਉੱਧਰ ਚਲ ਜਾਣਾ ਆਪਣੀ ਗੱਡੀ ਆ ਰਹੀ ਆ ਆਪਾਂ ਤੁਰ ਕੇ ਚੱਲਦੇ ਹਾਂ ਉਹਨਾਂ ਚਿਰ ਓਹੋ ਵਿਊ ਚੈੱਕ ਕਰੋ ਗਾਈਸ ਘੰਟਾ ਹੋ ਗਿਆ ਅੱਗੇ ਨਹੀਂ ਆ ਰਿਹਾ ਗਾਈਜ਼ ਇੱਥੋਂ ਉਹ ਵਿਊ ਕਿਆ ਕਰੋ
ਸਿੱਧਾ ਨਹੀਂ ਗਿਆ। ਓ ਹੋ ਹੋ ਹਾਂ ਹੋ ਗਿਆ ਗੱਲ ਬਾਤ। ਵਿਊ ਚੈੱਕ ਕਰੋ ਗਾਈਜ਼, ਸ਼ਾਇਦ ਫੋਨ ਤੇ ਤੁਸੀਂ ਜੱਜ ਨਾ ਕਰ ਸਕੋ ਪਰ ਜੋ ਮੇਰੀ ਅੱਖਾਂ ਸਾਹਮਣੇ ਆ ਰਿਹਾ ਯਾਰ। ਨੀਚੇ ਦੇਖੋ ਤੁਸੀਂ, ਨੀਚੇ ਫੋਨ ਨਾ ਜਾਵੇ ਨਾ ਨਾਲ, ਡਰ ਹੀ ਲੱਗਦਾ। ਓਏ ਹੋਏ ਹੋਏ ਹੋਏ, ਵਿਊ ਬੜਾ ਘੈਂਟ ਆ ਇੱਥੋਂ ਦਾ ਯਾਰ, ਐਂਡ ਲੱਗ ਗਿਆ ਵਿਊ ਇੱਥੋਂ ਦਾ। ਗਾਈਜ਼ ਵਿਊ ਕਿੰਨਾ ਕੁ ਜ਼ਿਆਦਾ ਘੈਂਟ ਆ ਨਾ, ਦੇਖ ਸਕਦੇ ਹੋ ਤੁਸੀਂ। ਬਟ ਇਹ ਅਜੇ ਹੋਟਲ ਯਾਰ ਸ਼ਾਇਦ ਬੁੱਕ ਆ, ਸ਼ਾਇਦ ਰੂਮ ਮਿਲੇ ਤਾਂ ਇੱਥੇ ਲਵਾਂਗੇ। ਓਹੋ ਥੱਲੇ ਟ੍ਰੈਫਿਕ ਦੇਖ ਰਹੇ ਹੋ ਕਿੰਨਾ, ਗੱਡੀਆਂ ਦੇਖ ਰਹੇ ਹੋ ਉੱਥੇ। ਓਹੋ ਹੋ ਹੋ ਹੋ, ਉਹ ਦੇਖੋ ਬੱਦਲ, ਬਰਫ਼ ਨਹੀਂ ਦਿਖ ਰਹੀ ਮੈਨੂੰ ਇੱਥੇ ਕਿਤੇ। ਬਰਫ਼ ਸ਼ਾਇਦ ਨਹੀਂ ਹੈ ਯਾਰ, ਕਿਉਂਕਿ ਪਿੱਛੇ ਇੱਕ ਪਹਾੜ ਵੇਖਿਆ ਸੀ ਉੱਥੇ ਨਾ ਬਰਫ਼ ਸੀਗੀ ਉੱਪਰ। ਗਾਈਜ਼ ਉਹਨਾਂ ਨੂੰ ਕਿੰਨਾ ਨਿਆਰਾ ਹੁੰਦਾ ਹੋਊਗਾ ਨਾ ਜਿਨ੍ਹਾਂ ਦਾ ਉੱਥੇ ਘਰ ਹੈ। ਇਹ ਉਹ ਸੀਗਾ ਨਿਆਰਾ ਹੁੰਦਾ ਹੋਊਗਾ ਯਾਰ ਉਹਨਾਂ ਨੂੰ ਤਾਂ। ਬਾਕੀ ਦੇਖਦੇ ਹਾਂ ਜੇ ਮਿਲਦਾ ਤਾਂ ਇੱਥੇ ਲੈਂਦੇ ਹਾਂ, ਨਹੀਂ ਫਿਰ ਹੋਰ ਕਿਤੇ ਸਹੀ। ਪਰ ਆ ਵਿਊ ਆਪਾਂ ਦੇਖ ਲਿਆ ਯਾਰ, ਬਹੁਤ ਹੀ ਘੈਂਟ ਲੱਗਿਆ ਘੈਂਟ। ਹਾਂਜੀ ਗਾਈਜ਼ ਅਤੇ ਰੂਮ 'ਚ ਪਹੁੰਚ ਚੁੱਕੇ ਹਾਂ ਆਪਾਂ, ਦੇ ਥੱਕ ਚੁੱਕੇ ਹੋਏ ਹਾਂ ਕਿਉਂਕਿ ਬੁਰੀ ਹਾਲਤ ਹੋ ਗਈ ਹੋਈ ਹੈ ਯਾਰ, ਕਿਉਂਕਿ ਸਵੇਰੇ 5 ਵਜੇ ਤੋਂ ਚੱਲੇ ਹੋਏ ਹਾਂ ਅਤੇ 1:30 ਵਜਣ ਵਾਲਾ ਹੋ ਗਿਆ। ਅਤੇ ਹੁਣ 2-3 ਘੰਟੇ ਰੈਸਟ ਕਰਾਂਗੇ ਅਤੇ ਫਿਰ ਜਾਵਾਂਗੇ ਆਪਾਂ ਉੱਥੇ ਝਰਨੇ 'ਤੇ, ਅਤੇ ਝਰਨੇ 'ਤੇ ਜਾਵਾਂਗੇ, ਉਹ ਤੁਹਾਨੂੰ ਦੇਖੂਗਾ ਅਗਲੇ ਵਲੋਗ 'ਚ। ਅਤੇ ਇਸ ਵਲੋਗ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਜੇ ਵਲੋਗ ਇੰਜੋਏ ਕੀਤਾ ਹੋਵੇ ਤਾਂ ਵਲੋਗ ਨੂੰ ਕਰੋ ਲਾਈਕ, ਕਮੈਂਟ, ਸ਼ੇਅਰ ਅਤੇ ਨਾਲ ਚੈਨਲ ਕਰ ਲਓ ਸਬਸਕ੍ਰਾਈਬ, ਘੈਂਟ ਘੈਂਟ ਵਲੋਗ ਦੇਖਣ ਲਈ ਅਗਲੇ। ਅਤੇ ਮਿਲਦੇ, ਟਿਲ ਦੈਨ ਬਾਏ ਬਾਏ, ਟੇਕ ਕੇਅਰ, ਬਾਏ ਬਾਏ।